हाँ जी विद्यार्थियों, हुण हैगा 10वीं क्लास वालियां दा हैल्थ एंड फिजिकल एजुकेशन दा पेपर कल यानी कि 19 मई नूं। तां इंपोर्टेंट क्वेश्चन आंसर देखांगे इस वीडियो दे विच। तां एक डाउट क्लीयर कर दिए विद्यार्थियों दा कि सर पुछ रहे सीगे कि विद्यार्थी मेरे तो कि किन्ने नंबर दा पेपर आऊगा। तां इत्थे देखो 50 नंबर दा पेपर लिखा है, पर इह मैनूं नहीं लगदा कि 50 नंबर दा पेपर आऊगा, ना ही दोस्तों तुहानूं 3 घंटे मिलणगे। आह दोनों चीज़ां मैनूं रोंग लग रहियां हन। ठीक है जी, तां देखो जिहड़ी मैनूं लगदा जिथे तक कि जिहड़ा तुहाडा पेपर है उह जिहड़ा आ देख सकदे हो कि इह ओपन स्कूल वालियां लई जिहड़ा हैगा फॉर्मेट उन्होंने भेजा वा। पंजाब स्कूल सिक्ख्या बोर्ड ने उन्होंने कहा वा कि थ्यूरी दे जिहड़े 20 अंक दे जिहड़ा पेपर आएगा तुहाडा 75 दा तुहाडा प्रैक्टिकल ते 5 नंबर दे असैसमेंट 100 लग जाएगा। ठीक है जी, तां इह ओपन स्कूल लई आया वा सेहत अते शरीरक सिक्ख्या लई यानी कि हैल्थ एंड फिजिकल एजुकेशन दा। ते इसे तरह दोस्तों जिवें आ ओपन स्कूल दा आया वा, इसे तरह दोस्तों मैनूं लगदा कि रैगूलर वालियां लई भी इही होऊगा। क्योंकि रीज़न क्यों, क्योंकि जिहड़ा कंप्यूटर दा जिहड़ा पेपर होया सीगा तुहाडा 10वीं वालियां दा ते स्वागत जिंदगी दा, ठीक है जी, वह जिहड़ा ओपन स्कूल लई जिवें सीगा उसे तरह रैगूलर लई भी सेम उसे तरह इहदा सीगा। क्यों, क्योंकि आ जिहड़े कंप्यूटर स्वागत जिंदगी ते सेहत अते शरीरक सिक्ख्या इह जिहड़े अजिहे सब्जैक्ट ने जिन्हां दा पेपर टर्म 1 दे विच नहीं होया। ठीक है जी, ते इहनां दा सिलेबस भी फुल आ, ते ओपन स्कूल लई ते रैगूलर लई मैनूं लगदा दोनों दा एक ही तरह दा क्वेश्चन पेपर आऊगा। ठीक है जी, डिफरेंट नहीं होगा, क्योंकि इहनां दे कंप्यूटर ते स्वागत जिंदगी ते सेहत अते शरीरक सिक्ख्या इहनां दा पेपर टर्म 1 दे विच नहीं होया वा। तो इन्हां दे जिहड़े नंबर हन उह ग्रैंड टोटल दे विच ऐड नहीं हुंदे हैगे। तां मैनूं जिथे तक लगदा दोस्तों ओपन स्कूल लई जिहड़ा इह फॉर्मेट तैयार होया वा इही सेम तुहाडे रैगूलर विद्यार्थियों दे लई भी होएगा। तो एक होर चीज़ तुहानूं मैं दिखा दिंदा, तां देख सकदे हो कि आह 2021 का जिहड़ा हैगा स्कीम ऑफ स्टडीज़ आ, इहदे विच पंजाब स्कूल सिक्ख्या बोर्ड ने जदों जारी कीता सीगा इहदे विच इन्हां ने भी दस्सिया होया वा, देख सकदे हो। हाँ जी, तां तुहानूं दिखा दिए हैल्थ एंड फिजिकल एजुकेशन। ठीक है जी, आह देखो 20 नंबर का इन्होंने दस्सिया होया वा कि जिहड़ा 20 नंबर का तुहाडा पेपर आएगा थ्योरी का। ठीक है जी, तो 75 की प्रैक्टिकल, 5 नंबर की असैसमेंट, तो 100 का तुहाडा इह बन जाएगा। यह हैगा 2021-22 का। ठीक है जी, यह हैगा दोस्तों सॉरी 2020-21 का, बट यह सेम एज इट इज़ 2021-22 जिहड़े तुसीं हैगे हो। ठीक है जी, 2021-22 दे विद्यार्थियों के लिए भी यही सेम लागू होया सीगा, बट पंजाब स्कूल सिक्ख्या बोर्ड का यह PDF मैनूं नहीं लभ्या। ठीक है जी, तो यह दोस्तों सेम तुहाडे लई भी रहेगा। तो हुण दोस्तों चलो पेपर मैनूं जिथे तक लगता 20 नंबर का ही आएगा, बाकी आपां रिविजन कर लेने हैं। तो फॉर्मेट देख लो दोस्तों यही वाला आएगा, जिमें कि आप देख सकते हो कि ये की पूछा है इन्होंने। ठीक है जी, जिमें कि इन्होंने कहा है कि जिहड़ा हैगा भाग उड़े दे विच तुहानूं जिहड़ा हैगा 8 प्रश्न होणगे। ठीक है जी, तो हरेक प्रश्न एक अंक का होगा। ठीक है, तो भाग आड़े दे विच दोस्तों जिहड़े हैगे तुहानूं 3 प्रश्न होणगे, हरेक प्रश्न 2 अंक का होगा, 6 नंबर का यह हो जाएंगे। तो भाग ईड़ी दे विच दोस्तों 2 प्रश्न होणगे, हरेक प्रश्न 3 अंक का होगा यानी कि 6 का हो जाएगा। 6, 6, 6, 12, 12 ते 8 20 नंबर का तुहाडा इस तरह का पेपर आएगा, यानी कि 8 नंबर के तुहानूं 1-1 नंबर वाले प्रश्न भी आएंगे। ठीक है जी, तो आप यह मन के चलते हैं। तो हुण दोस्तों चलो आप इंपोर्टेंट क्वेश्चन आंसर देखते हैं। तो आह वाली PDF साडे कोल हैगी आ। ठीक है जी, सॉरी ए वाली कंप्यूटर की सी आप। हाँ, तो आ वाली तुहाडी हैगी आ 10वीं क्लास वाले की सेहत अते शरीर सिक्ख्या दी। तां देखो भाग उड़े दे विचों पहला क्वेश्चन की है कि साह किरिया तो की भाव है। तो देखो साह लैण ते छड्डण दी किरिया नूं साह किरिया कहिंदे हन। प्लाज्मा की खास गुण की है? तो इस दा जिहड़ा खास गुण शरीर के जहरीले कीटाणुआं दे हमले तो बचाउणा है। तो अगे की है कि कहड़े विटामिन पानी विच जिहड़े घुलनशील हन? तो दोस्तों BC। ठीक है जी, तो उस तो बाद दोस्तों थकावट किन्ने प्रकार की हुंदी है? तो दोस्तों थकावट जिहड़ी दो प्रकार की हुंदी है, शरीरक अते मानसिक। तो अगे की है कैलोरी तो की भाव है? तो देखो भोजन द्वारा पैदा होए ताप की मात्रा नूं मिलण लई कैलोरी दा जिहड़ा हैगा पैमाना वरत्या जांदा है। तो अगे की है कार्बोहाइड्रेट्स तो की भाव है? तो देखो यह शरीर नूं सब तो वध शक्ति ते गर्मी देण वाली चीज़ है। तो अगे की है लहू दा दबाव मापण वाले यंत्रां दा नां लिखो? तो देखो इहदा की आ जाएगा सफीगुनोमीटर। ठीक है जी, तो योग तो की भाव है? इस नूं असीं शरीर अते मन दा जिहड़ा संयोग कहिंदे हाँ। तो उस तो बाद की है ओलंपिक माटो की है? तो देखो ओलंपिक माटो 3 जिहड़े शब्दां नाल बनिया है वह की है दोस्तों? CTS दा अर्थ है बहुत तेज़, तो RTS दा अर्थ है बहुत उच्चा, तो अपना FATS दा अर्थ है बहुत तगड़ा। तो अगे की है संतुलित भोजन के जिहड़े हैगे जरूरी तत् कि? तो देखो प्रोटीन, चर्बी, कार्बोहाइड्रेट्स, खनिज, लून, विटामिन, पानी आदि। तो उस तो बाद भाग आड़ा देखो दोस्तों असी भोजन क्यों खाते हाँ? भोजन खाने के लिए दोस्तों लाभ, देखो हानि, पूर्ति या फिर नवे सैलों का बनाना। मनुखी शरीर के हर समय क्रियावां करन नाल शरीर की जिहड़ी हैगी सैल टुटदे भजदे रहिंदे हन। उचित भोजन द्वारा शरीर के पुराने सैलों की मुरम्मत हुंदी है अते नवे सैलों का निर्माण हुंदा है। तो अगे की है भोजन शरीर की शक्ति जिहड़ी हैगी इहनूं ठीक है दिंदा है, तो रोजाना जीवन के कामां नूं पूरा करन लई शक्ति की लोड़ हुंदी है। तो जिहड़ा हैगा भोजन दे बलन नाल दोस्तों ताप पैदा हुंदा है, इस नाल शरीर विच काम करन की शक्ति पैदा हुंदी है। तो अगे की है तो देखो भोजन शरीर के वाधे विच सहायता जिहड़ा हुंदा है, भोजन राही शरीर के जिहड़े अंगां विच विकास
ਹੁੰਦਾ ਹੈ। ਅੱਗੇ ਜੇਕਰ ਕਿਸੇ ਵੀ ਦੇ ਕੇ ਭੋਜਨ ਨਾ ਮਿਲੇ ਤਾਂ ਉਹ ਉਚਿਤ ਮਾਤਰਾ ਵਿੱਚ ਜਿਹੜਾ ਨਾ ਮਿਲੇ ਤਾਂ ਉਸਦੇ ਸਰੀਰ ਦਾ ਜਿਹੜਾ ਉਚਿਤ ਵਿਕਾਸ ਨਹੀਂ ਹੋ ਸਕਦਾ। ਅੱਗੇ ਕੀ ਹੈ ਕਿ ਫੇਫੜਾ ਸ਼ਕਤੀ ਕੀ ਹੈ, ਤਾਂ ਦੋਸਤੋ ਫੇਫੜਾ ਸ਼ਕਤੀ ਦਾ ਅਰਥ ਹੈ ਅਸੀਂ ਸਾਹ ਨੂੰ ਕਿੰਨੇ ਸਕਿੰਟਾਂ ਲਈ ਜਿਹੜਾ ਹੈਗਾ ਆਪਣੇ ਫੇਫੜਿਆਂ ਨੂੰ ਅੰਦਰ ਰੋਕ ਕੇ ਰੱਖ ਸਕਦੇ ਹਾਂ। ਬਹੁਤ ਹੀ ਦੋਸਤੋ ਬਹੁਤ ਸਾਰੇ ਵਿਅਕਤੀਆਂ ਨੂੰ ਥੋੜ੍ਹਾ ਜਿਹਾ ਵੀ ਕੰਮ ਕਰਨ ਨਾਲ ਬਹੁਤ ਜ਼ਿਆਦਾ ਸਾਹ ਚੜ੍ਹ ਜਾਂਦਾ ਹੈ, ਉਹਨਾਂ ਦੀ ਫੇਫੜਾ ਸ਼ਕਤੀ ਕਮਜ਼ੋਰ ਹੁੰਦੀ ਹੈ। ਬਹੁਤ ਸਾਰੇ ਵਿਅਕਤੀ ਅਜਿਹੇ ਹਨ ਕਿ ਉਹ ਬਹੁਤ ਦੇਰ ਲਈ ਜ਼ੋਰ ਵਾਲਾ ਕੰਮ ਕਰਦੇ ਹਨ ਅਤੇ ਉਹਨਾਂ ਦਾ ਸਾਹ ਵੀ ਨਹੀਂ ਚੜ੍ਹਦਾ, ਤਾਂ ਇਸ ਨੂੰ ਫੇਫੜਾ ਸ਼ਕਤੀ ਕਹਿੰਦੇ ਹਨ। ਤਾਂ ਦੇਖੋ ਅੱਗੇ ਕੀ ਹੈ, ਮਾਸਪੇਸ਼ੀਆਂ ਦੇ ਕੰਮ ਲਿਖੋ। ਤਾਂ ਦੋਸਤੋ ਇਹਦਾ ਕੀ ਕੰਮ ਹੈ, ਤਾਂ ਇਹ ਦੋਸਤੋ ਇਹ ਜਿਹੜਾ ਹੈਗਾ ਸਰੀਰ ਨੂੰ ਰੂਪ ਪ੍ਰਦਾਨ ਕਰਦੀਆਂ ਹਨ, ਇਹ ਸਰੀਰ ਦੀ ਗਤੀ ਵਿੱਚ ਸਹਾਇਤਾ ਕਰਦੀਆਂ ਹਨ ਅਤੇ ਇਹਨਾਂ ਦੀ ਮਦਦ ਨਾਲ ਵਿਅਕਤੀ ਤੁਰਦਾ ਫਿਰਦਾ ਅਤੇ ਨੱਚਦਾ ਟੱਪਦਾ ਹੈ। ਮਾਸਪੇਸ਼ੀਆਂ ਛਾਤੀਆਂ ਅਤੇ ਪਿੱਠੀਆਂ ਜਿਹੜੇ ਕਿ ਪੱਠਿਆਂ ਨੂੰ ਫੈਲਣ ਵਿੱਚ ਮਦਦ ਕਰਦੀਆਂ ਹਨ। ਮਾਸਪੇਸ਼ੀਆਂ ਹੱਡੀਆਂ ਨੂੰ ਮਜ਼ਬੂਤ ਰੱਖਦੀਆਂ ਹਨ ਅਤੇ ਜੋੜਾਂ ਦਾ ਵਿਕਾਸ ਕਰਨ ਵਿੱਚ ਮਾਸਪੇਸ਼ੀ ਸਹਾਇਤਾ ਕਰਦੀਆਂ ਹਨ। ਅੱਗੇ ਕੀ ਹੈ, ਪ੍ਰੋਟੀਨ ਦੇ ਸਾਨੂੰ ਕੀ ਲਾਭ ਹਨ, ਤਾਂ ਦੇਖੋ ਪ੍ਰੋਟੀਨ ਦੇ ਜਿਹੜੇ ਹੈਗੇ ਲਾਭ, ਇਸਦਾ ਮੁੱਖ ਲਾਭ ਸਰੀਰਕ ਵਾਧੇ ਅਤੇ ਵਿਕਾਸ ਦਾ ਕਰਨਾ ਹੈ। ਇਸ ਨਾਲ ਟੁੱਟੇ ਭੱਜੇ ਸੈੱਲਾਂ ਦੀ ਜਿਹੜੀ ਹੈਗੀ ਮੁਰੰਮਤ ਹੁੰਦੀ ਹੈ, ਇਸ ਨਾਲ ਸਰੀਰ ਦਾ ਜਿਹੜਾ ਤਾਪਮਾਨ ਠੀਕ ਪੱਧਰ 'ਤੇ ਰਹਿੰਦਾ ਹੈ। ਇਹ ਸਰੀਰ ਵਿੱਚ ਠੀਕ ਹੈ ਦੋਸਤੋ ਕੀ ਕਰਦਾ ਹੈ, ਘੁੰਮ ਰਹੇ ਤੱਤਾਂ ਦੀ ਜਿਹੜੀ ਆਵਾਜਾਈ ਨੂੰ ਕਾਬੂ ਵਿੱਚ ਰੱਖਦਾ ਹੈ। ਜੇਕਰ ਸਰੀਰ ਵਿੱਚ ਕਾਰਬੋਹਾਈਡਰੇਟਸ ਅਤੇ ਜਿਹੜਾ ਹੈਗਾ ਥੰਧਿਆਈ ਦੀ ਮਾਤਰਾ ਘੱਟ ਜਾਂਦੀ ਹੈ, ਤਾਂ ਸ਼ਕਤੀ ਪੈਦਾ ਕਰਨ ਦਾ ਜਿਹੜਾ ਇਹ ਕੰਮ ਪ੍ਰੋਟੀਨ ਹੀ ਕਰਦਾ ਹੈ। ਅੱਗੇ ਕੀ ਹੈ ਕਿ ਯੋਗ ਦੇ ਦੋ ਕੰਮ, ਦੋ ਸਿਧਾਂਤ ਲਿਖੋ। ਤਾਂ ਦੇਖੋ ਯੋਗ ਕਰਨ ਦੇ ਦੋ ਸਿਧਾਂਤ, ਆਸਣ ਕਰਨ ਦੀ ਥਾਂ ਸ਼ਾਂਤ ਅਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਕਿਸੇ ਬਗੀਚੇ ਜਾਂ ਆਸਣ ਕਿਤੇ ਜਾਣਾ ਬਹੁਤ ਹੀ ਚੰਗਾ ਹੈ। ਯੋਗ ਸ਼ਾਸਨ ਜਿਹੜਾ ਹੈਗਾ, ਯੋਗ ਆਸਣ ਕਰਦੇ ਹੋਏ ਗੱਲਬਾਤ ਬਿਲਕੁਲ ਨਾ ਕਰੋ। ਆਪਣੇ ਜਿਹੜੇ ਕਿ ਧਿਆਨ ਨੂੰ ਸਾਹ ਅਤੇ ਜਿਸ ਅੰਗ 'ਤੇ ਜ਼ੋਰ ਪੈ ਰਿਹਾ ਹੈ ਉਸੇ 'ਤੇ ਲਾਓ। ਜਿੰਨਾ ਤੁਸੀਂ ਇਕਸਰ ਹੋ ਕੇ ਆਸਣ ਕਰੋਗੇ ਉਨਾ ਹੀ ਵੱਧ ਸਰੀਰ ਲਾਭ ਮਿਲੇਗਾ। ਆਸਣ ਸ਼ੁਰੂ ਕਰਨ ਤੋਂ ਪਹਿਲਾਂ ਸਭ ਆਸਣ ਕਰਕੇ ਸਾਹ, ਸਰੀਰ ਅਤੇ ਮਨ ਨੂੰ ਸ਼ਾਂਤ ਕਰ ਦਿਓ। ਭਾਗ ਈੜੀ, ਤਾਂ ਦੇਖੋ ਭੋਜਨ ਦੇ ਮੁੱਖ ਤਿੰਨ ਕੰਮ ਕਿਹੜੇ ਹਨ, ਤਾਂ ਦੇਖੋ ਸਰੀਰ ਦਾ ਵਾਧਾ ਅਤੇ ਵਿਕਾਸ, ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਕੀ ਹੈ, ਸ਼ਕਤੀ ਦਾ ਸੋਮਾ ਅਤੇ ਸਰੀਰਕ ਪ੍ਰਣਾਲੀ ਦਾ ਠੀਕ, ਠੀਕ ਹੈ ਜੀ। ਤਾਂ ਦੇਖੋ ਇਹਦੇ ਵਿੱਚ ਕੀ ਹੈ, ਪਹਿਲੇ ਪੁਆਇੰਟ ਦੇ ਵਿੱਚ ਜਦੋਂ ਮਨੁੱਖ ਪੈਦਾ ਹੁੰਦਾ ਹੈ ਤਾਂ ਉਸ ਨੂੰ ਆਕਾਰ ਬਹੁਤ ਛੋਟਾ ਹੁੰਦਾ ਹੈ, ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਸਮੇਂ ਦੀ ਜਿਹੜੀ ਬੀਤਣ ਨਾਲ ਉਹ ਵੱਡਾ ਹੁੰਦਾ ਰਹਿੰਦਾ ਹੈ ਅਤੇ ਸਰੀਰ ਦੇ ਛੋਟੇ ਸੈੱਲ ਆਪਸ ਵਿੱਚ ਰਲ ਮਿਲ ਕੇ ਜਿਹੜੇ ਹੈਗੇ ਆ ਵੱਧਦੇ ਰਹਿੰਦੇ ਹਨ। ਭੋਜਨ ਵਿੱਚ ਪ੍ਰੋਟੀਨ ਹੋਣ ਦੇ ਕਰਕੇ, ਠੀਕ ਹੈ ਜੀ, ਸੈੱਲ ਵੱਧਦੇ ਹਨ। ਅੱਗੇ ਕੀ ਹੈ ਦੂਸਰਾ ਪੁਆਇੰਟ, ਜਿਹੜਾ ਸ਼ਕਤੀ ਦਾ ਸੋਮਾ, ਸਰੀਰ ਨੂੰ ਨਿੱਤ ਕੰਮ ਕਰਨ ਲਈ ਸ਼ਕਤੀ ਦੀ ਲੋੜ ਹੁੰਦੀ ਹੈ। ਸਰੀਰ ਰੂਪੀ ਮਸ਼ੀਨ ਨੂੰ ਚਲਾਉਣ ਲਈ ਭੋਜਨ ਪੈਟਰੋਲ ਦਾ ਕੰਮ ਕਰਦਾ ਹੈ। ਭੋਜਨ ਕਾਰਨ ਹੀ ਅਸੀਂ ਤੁਰਦੇ ਫਿਰਦੇ, ਨੱਚਦੇ ਟੱਪ ਭੱਜਦੇ ਜਾਂ ਚੰਗਾ ਅਤੇ ਆਪਣਾ ਜਿਹੜਾ ਲੋੜਾਂ ਅਨੁਸਾਰ ਭੋਜਨ ਖਾਣ ਨਾਲ ਸਰੀਰ ਤਗੜਾ ਮਜ਼ਬੂਤ ਰਹਿੰਦਾ ਹੈ। ਸਰੀਰਕ ਪ੍ਰਣਾਲੀਆਂ ਦਾ ਠੀਕ ਕੰਮ ਕਰਨਾ, ਸਰੀਰ ਵਿੱਚ ਪ੍ਰਣਾਲੀਆਂ ਜਿਵੇਂ ਕਿ ਲਹੂ ਚੱਕਰ ਪ੍ਰਣਾਲੀ, ਭੋਜਨ ਪ੍ਰਣਾਲੀ, ਸਾਹ ਪ੍ਰਣਾਲੀ, ਇਹਨਾਂ ਪ੍ਰਣਾਲੀਆਂ ਨੂੰ ਠੀਕ ਤਰ੍ਹਾਂ ਚਲਾਉਣ ਲਈ ਖਣਿਜ ਲੂਣਾਂ ਅਤੇ ਵਿਟਾਮਿਨਾਂ ਦੀ ਲੋੜ ਹੁੰਦੀ ਹੈ। ਅੱਗੇ ਕੀ ਹੈ, ਲਹੂ ਦਾ ਦਬਾਅ ਜਿਹੜਾ ਕੀ ਹੁੰਦਾ ਹੈ, ਤਾਂ ਦੇਖੋ ਲਹੂ ਦਾ ਦਬਾਅ ਸਿਰਾਵਾਂ ਵਿੱਚ ਜਿਹੜਾ ਅਸ਼ੁੱਧ ਲਹੂ ਅਤੇ ਧਮਣੀਆਂ ਵਿੱਚ ਸ਼ੁੱਧ ਲਹੂ ਸਦਾ ਗੇੜਾ ਲਾਉਂਦਾ ਰਹਿੰਦਾ ਹੈ। ਇਹ ਲਹੂ ਦਾ ਗੇੜਾ ਲਹੂ ਦੀਆਂ ਨਲੀਆਂ ਦੀਆਂ ਦੀਵਾਰਾਂ ਨਾਲ ਟਕਰਾਉਂਦਾ ਹੈ, ਜਿਸ ਕਾਰਨ ਦਬਾਅ ਵੱਧਦਾ ਹੈ ਅਤੇ ਜਦੋਂ ਇਹ ਦਬਾਅ ਘੱਟਦਾ ਹੈ ਤਾਂ ਲਹੂ ਅੱਗੇ ਨੂੰ ਵੱਧਦਾ ਹੈ। ਇਹ ਵਧਣ ਅਤੇ ਘਟਣ ਦੀ ਕਿਰਿਆ ਨੂੰ ਲਹੂ ਦਬਾਅ ਆਖਦੇ ਹਨ। ਇਸ ਨੂੰ ਦਬਾਅ ਨੂੰ, ਠੀਕ ਹੈ ਜੀ, ਮਿਣਨ ਲਈ ਆਪਣਾ ਜਿਹੜਾ ਸਫਾਈਗਨੋਮੀਟਰ ਨਾਮਕ ਯੰਤਰ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਕੀ ਹੈ, ਖਣਿਜ ਲੂਣ ਦੀ ਘਾਟ ਕਾਰਨ ਹੋਣ ਵਾਲੇ ਨੁਕਸਾਨ, ਤਾਂ ਦੇਖੋ ਕੈਲਸ਼ੀਅਮ ਦੀ ਘਾਟ ਕਾਰਨ ਹੱਡੀਆਂ ਅਤੇ ਦੰਦਾਂ ਕਮਜ਼ੋਰ ਹੋ ਜਾਂਦੇ ਹਨ, ਬੱਚਿਆਂ ਦੀਆਂ ਹੱਡੀਆਂ ਵਿੰਗੀਆਂ ਹੋ ਜਾਂਦੀਆਂ ਹਨ ਅਤੇ ਜਿਹੜਾ ਵਾਧਾ ਰੁਕ ਜਾਂਦਾ ਹੈ ਉਹਨਾਂ ਦਾ ਸਰੀਰ ਨੂੰ ਜਿਹੜੇ, ਠੀਕ ਹੈ ਜੀ, ਹਰ ਰੋਗ ਜਲਦੀ ਲੱਗ ਜਾਂਦਾ ਹੈ। ਲੋਹੇ ਦੀ ਕਮੀ ਕਾਰਨ ਚਮੜੀ ਦਾ ਰੰਗ ਪੀਲਾ ਹੋ ਜਾਂਦਾ ਹੈ ਅਤੇ ਅੱਗੇ ਕੀ, ਆਇਓਡੀਨ ਦੀ ਕਮੀ ਕਾਰਨ ਗਰਦਨ ਦੀ ਜਿਹੜੀ ਹੈਗੀ ਆ ਗਿੱਲੜ ਰੋਗ ਹੋ ਜਾਂਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ, ਪ੍ਰਸ਼ਨ 19, 18ਵੀਂ ਏਸ਼ੀਆ ਖੇਡਾਂ ਵਿੱਚ ਭਾਰਤੀ ਕਿਹੜੇ ਕਿਹੜੇ ਇਨਾਮ ਪ੍ਰਾਪਤ ਕੀਤੇ? ਦੇਖੋ 18ਵੀਂ ਏਸ਼ੀਆ ਖੇਡਾਂ ਜਕਾਰਤਾ, ਇੰਡੋਨੇਸ਼ੀਆ ਵਿੱਚ ਹੋਇਆ। ਇਹ ਖੇਡਾਂ ਵਿੱਚ ਭਾਰਤ ਨੇ 69 ਤਮਗੇ ਹਾਸਲ ਕੀਤੇ, ਜਿਨ੍ਹਾਂ ਵਿੱਚੋਂ 15 ਸੋਨੇ ਅਤੇ ਜਿਹੜੇ ਹੈਗੇ 24 ਚਾਂਦੀ ਸਨ ਅਤੇ 30 ਕਾਂਸੇ ਦੇ ਤਮਗੇ ਹਾਸਲ ਕੀਤੇ। ਇਹ ਇੱਕ ਚੰਗਾ ਪ੍ਰਦਰਸ਼ਨ ਸੀ। ਅਤੇ ਅੱਗੇ ਕੀ ਹੈ, 20ਵਾਂ ਪ੍ਰਸ਼ਨ, ਯੋਗ ਦੇ 4 ਲਾਭ ਲਿਖੋ। ਤਾਂ ਦੇਖੋ ਯੋਗ ਆਸਨ ਕਰਨ ਨਾਲ ਸਰੀਰ ਜਿਹੜਾ ਹੈਗਾ ਜਿਹੜਾ ਸਵਸਥ ਰਹਿੰਦਾ ਹੈ, ਸਰੀਰ ਦੀ ਸਫਾਈ ਹੋ ਜਾਂਦੀ ਹੈ। ਯੋਗ ਕਰਨ ਨਾਲ ਕੋਈ ਜਿਹੜਾ ਰੋਗਾਂ ਦਾ ਇਲਾਜ ਹੋ ਜਾਂਦਾ ਹੈ ਅਤੇ ਕੋਈ ਰੋਗਾਂ ਦਾ ਜਿਹੜਾ ਰੋਕਥਾਮ ਹੋ ਜਾਂਦੀ ਹੈ, ਕਈ ਰੋਗਾਂ ਦੀ ਰੋਕਥਾਮ ਹੋ ਜਾਂਦੀ ਹੈ। ਯੋਗ ਨਾਲ ਮਨੁੱਖੀ ਬੁੱਧੀ ਦੀ ਤੇਜ਼ ਹੁੰਦੀ ਹੈ ਅਤੇ ਖੂਨ ਦੀ ਦੌਰਾ ਵੀ ਤੇਜ਼ ਹੁੰਦਾ ਹੈ। ਉਸ ਤੋਂ ਬਾਅਦ ਉਸ ਤੋਂ ਭਾਗ ਸੱਸਾ, ਇਹ ਵੱਡੇ ਉੱਤਰ ਵਾਲੇ ਪ੍ਰਸ਼ਨ ਹਨ। ਦੇਖੋ ਯੋਗ ਦੇ 8 ਅੰਗਾਂ ਬਾਰੇ ਜਾਣਕਾਰੀ ਦਿਓ। ਤਾਂ ਦੇਖੋ ਇਹਦੇ ਵਿੱਚ ਕੀ ਹੈ, ਮਹਾਰਿਸ਼ੀ ਪਤੰਜਲੀ ਨੇ ਯੋਗ ਦੁਆਰਾ ਸਰੀਰ ਸਵਸਥ ਅਤੇ ਨਿਰੋਗਤਾ ਪ੍ਰਾਪਤ ਕਰਨ ਦਾ ਇੱਕ ਤਰੀਕਾ ਦੱਸਿਆ ਹੈ, ਜਿਸ ਨੂੰ, ਠੀਕ ਹੈ ਜੀ, ਅਸ਼ਟਾਂਗ ਯੋਗ ਦਾ ਨਾਂ ਦਿੱਤਾ ਗਿਆ ਹੈ। ਇਸ ਦੇ ਅੰਗ ਹੇਠ ਲਿਖੇ ਹਨ, ਯਾਨੀ ਕਿ ਨਿਯਮ। ਦੇਖੋ ਇਹ ਮਨੁੱਖ ਦੇ ਸਰੀਰਕ ਅਨੁਸ਼ਾਸਨ ਨਾਲ ਸੰਬੰਧਿਤ ਰੱਖਦੇ ਹਨ। ਸਰੀਰ ਦੇ ਮਨ ਦੀ ਜਿਹੜੀ ਹੈ ਕਿ ਸ਼ੁੱਧੀ, ਸੰਤੋਖ, ਦ੍ਰਿੜਤਾ ਅਤੇ ਰੱਬ ਦੀ ਆਰਾਧਨਾ, ਜਿਵੇਂ ਕਿ ਸਰੀਰ ਦੀ ਸਫਾਈ, ਨੇਤੀ, ਧੋਤੀ ਅਤੇ ਬਸਤੀ ਦੁਆਰਾ ਕੀਤੀ ਜਾਂਦੀ ਹੈ। ਅੱਗੇ ਕੀ ਹੈ, ਯਮ। ਤਾਂ ਦੋਸਤੋ ਦੇਖੋ ਯਮ ਇਹ ਅਨੁਸ਼ਾਸਨ ਸਾਧਨ ਹਨ ਜੋ ਮਨੁੱਖ ਦੇ ਮਨ ਨਾਲ ਸੰਬੰਧ ਰੱਖਦੇ ਹਨ। ਇਸ ਦੇ ਜਿਹੜੇ ਅਭਿਆਸ ਕਰਨ ਨਾਲ ਮਨੁੱਖ ਅਹਿੰਸਾ, ਸੱਚਾਈ, ਚੋਰੀ ਨਾ ਕਰਨਾ, ਪਵਿੱਤਰਤਾ ਅਤੇ ਤਿਆਗ ਜਿਹੜਾ ਕਰਨ ਦਾ ਸਿੱਖਦਾ ਹੈ। ਅੱਗੇ
ਵੱਧ ਵੱਧ ਸਮੇਂ ਲਈ ਕਿਸੇ ਖਾਸ ਸਥਿਤੀ ਵਿੱਚ ਬੈਠਣ ਰੱਖਣ ਲਈ ਆਸਣ ਕਹਿੰਦੇ ਹਨ। ਸਥਿਤੀ ਵਿੱਚ ਰੱਖਣ ਨੂੰ ਆਸਣ ਕਹਿੰਦੇ ਹਨ, ਜਿਵੇਂ ਕਿ ਰੀੜ ਦੀ ਹੱਡੀ ਨੂੰ ਬਿਲਕੁਲ ਸਿੱਧਾ ਰੱਖ ਕੇ ਲੱਤਾਂ ਨੂੰ ਕਿਸੇ ਖਾਸ ਦਿਸ਼ਾ ਵੱਲ ਰੱਖ ਕੇ ਬੈਠਣਾ ਪਦਮ ਆਸਣ ਕਿਹਾ ਜਾਂਦਾ ਹੈ। ਅੱਗੇ ਕੀ ਹੈ ਪ੍ਰਾਣਾਯਾਮ, ਤਾਂ ਦੇਖੋ ਇੱਕ ਸਥਿਰ ਜਿਹੜੀ ਜਗ੍ਹਾ 'ਤੇ ਬੈਠ ਕੇ ਕਿਸੇ ਖਾਸ ਵਿਧੀ ਅਨੁਸਾਰ ਸਾਹ ਨੂੰ ਅੰਦਰ ਲਿਜਾਣ ਦੀ ਬਾਹਰ ਕੱਢਣ ਦੀ ਕਿਰਿਆ ਨੂੰ, ਠੀਕ ਹੈ ਜੀ, ਪ੍ਰਾਣਾਯਾਮ ਆਖਦੇ ਹਨ। ਅਤੇ ਅੱਗੇ ਕੀ ਹੈ ਧਾਰਨਾ, ਇਸ ਦਾ ਅਰਥ ਹੈ ਮਨ ਨੂੰ ਕਿਸੇ ਖਾਸ ਜਿਹੜੀ ਹੈਗੀ ਆ ਇੱਛਤ ਵਿਸ਼ੇ 'ਤੇ ਲਗਾਉਣਾ, ਇਸ ਤਰ੍ਹਾਂ ਦੇ ਪਾਸੇ ਜਿਹੜਾ ਹੈਗਾ ਧਿਆਨ ਲਿਜਾਣ, ਮਨੁੱਖ ਜਿਹੜਾ ਹੈਗਾ ਇੱਕ ਮਹਾਨ ਸ਼ਕਤੀ ਪੈਦਾ ਹੋ ਜਾਂਦੀ ਹੈ, ਇਸ ਨਾਲ ਉਸਦੇ ਮਨ ਵਿੱਚ ਇੱਛਾ ਪੂਰੀ ਰਹਿੰਦੀ ਹੈ। ਧਿਆਨ ਦੋਸਤੋ ਦੇਖੋ ਇਹ ਜਿਹੜਾ ਧਾਰਨਾ ਤੋਂ ਹੋਰ ਉੱਚੀ ਅਵਸਥਾ ਹੈ, ਇਸ ਵਿੱਚ ਆਦਮੀ ਦੁਨਿਆਵੀ ਭਟਕਣਾ ਤੋਂ ਉੱਪਰ ਉੱਠ ਜਾਂਦਾ ਹੈ, ਉਹ ਦੋਸਤੋ ਆਪਣੇ ਜਿਹੜੇ ਕਿ ਆਪ ਵਿੱਚ ਜਿਹੜਾ ਹੈਗਾ ਅੰਤਰ ਧਿਆਨ ਹੋ ਜਾਂਦਾ ਹੈ। ਅੱਗੇ ਕੀ ਹੈ ਸਮਾਧੀ, ਤਾਂ ਦੇਖੋ ਸਮਾਧੀ ਵੇਲੇ ਮਨੁੱਖੀ ਆਤਮਾ ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ। ਅਤੇ ਅੱਗੇ ਕੀ ਹੈ ਪ੍ਰਤਿਆਹਾਰ, ਤਾਂ ਦੇਖੋ ਜਿਹੜਾ ਪ੍ਰਤਿਆਹਾਰ ਦਾ ਅਰਥ ਮਨ ਦੇ ਇੰਦਰੀਆਂ ਨੂੰ ਉਹਨਾਂ ਦੀਆਂ ਸੰਬੰਧਿਤ ਕਿਰਿਆਵਾਂ ਤੋਂ ਹਟਾ ਕੇ ਪਰਮਾਤਮਾ ਵੱਲ ਲਗਾਉਣਾ ਹੈ, ਠੀਕ ਹੈ ਜੀ। ਤਾਂ ਦੇਖੋ ਦੋਸਤੋ ਅਗਲਾ ਕੁਐਸਚਨ ਕੀ ਇਹਦੇ ਵਿੱਚ, ਤਾਂ ਅਗਲਾ ਹੈ ਦੋਸਤੋ ਆਪਣਾ ਸਾਹ ਪ੍ਰਣਾਲੀ ਅਤੇ ਜਿਹੜੇ ਹੈਗੇ ਕਸਰਤ ਦੇ ਪ੍ਰਭਾਵ ਦੱਸੋ। ਸਾਹ ਪ੍ਰਣਾਲੀ ਦੇ ਕਸਰਤ ਦੇ ਪ੍ਰਭਾਵ ਦੇਖੋ ਕੀ ਹਨ, ਤਾਂ ਦੇਖੋ ਕਸਰਤ ਕਰਨ ਨਾਲ ਵਿਅਕਤੀ ਦੀ ਛਾਤੀ ਚੌੜੀ ਹੋ ਜਾਂਦੀ ਹੈ, ਇਸ ਤਰ੍ਹਾਂ ਆਕਸੀਜਨ ਭਰਨ ਦੀ ਜਿਹੜੀ ਮਾਤਰਾ ਅਤੇ ਸ਼ਕਤੀ ਵੱਧਦੀ ਹੈ, ਇਸ ਤਰ੍ਹਾਂ ਫੇਫੜਿਆਂ ਵਿੱਚ ਜ਼ਿਆਦਾ ਆਕਸੀਜਨ ਦੀ ਮਾਤਰਾ ਕਾਰਨ ਲੰਮੇ ਲੰਮੇ ਸਾਹ ਖੇਡਿਆਂ ਅਤੇ ਲੰਮੀਆਂ ਦੌੜਾਂ ਵਿੱਚ ਭਾਗ ਲੈਣ ਸਮੇਂ, ਠੀਕ ਹੈ ਜੀ, ਜਿਹੜਾ ਹੈਗਾ ਸਾਹ ਲੈਣ ਵਿੱਚ ਔਕੜ ਨਹੀਂ ਆਉਂਦੀ। ਕਸਰਤ ਕਰਨ ਨਾਲ ਸਰੀਰ ਦੇ ਵੱਖ ਵੱਖ ਸੈੱਲਾਂ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਰਲਦੀ ਹੈ, ਜਿਸ ਸੈੱਲਾਂ ਵਿੱਚ ਗੈਸਾਂ ਦੀ ਅਦਲਾ ਬਦਲੀ ਦੇ ਪੌਸ਼ਟਿਕ ਖੁਰਾਕ ਜ਼ਿਆਦਾ ਮਿਲਦੀ ਹੈ, ਫਲਸਰੂਪ ਸਰੀਰ ਨਵਾਂ ਨਰੋਆ ਅਤੇ ਸ਼ਕਤੀਸ਼ਾਲੀ ਰਹਿੰਦਾ ਹੈ। ਕਸਰਤ ਕਰਨ ਨਾਲ ਸਰੀਰ ਵਿੱਚ ਉਹ ਲੋੜੀਂਦੇ ਪਦਾਰਥ ਦੀ ਕਾਰਬਨ ਡਾਈਆਕਸਾਈਡ ਬਾਹਰ ਨਿਕਲਦੇ ਰਹਿੰਦੇ ਹਨ, ਇਸ ਦੇ ਫਲਸਰੂਪ ਸਰੀਰ ਵਿੱਚ ਕੰਮ ਕਰਨ ਦੀ ਸ਼ਕਤੀ ਵੱਧਦੀ ਹੈ ਅਤੇ ਥਕਾਵਟ ਦੇਰ ਨਾਲ ਆਉਂਦੀ ਹੈ। ਕਸਰਤ ਕਰਨ ਨਾਲ ਦੋਸਤੋ ਸਰੀਰ ਵਿੱਚ ਹਿਲਜੁਲ ਹੁੰਦੀ ਹੈ, ਹਿਲਜੁਲ ਕਾਰਨ ਸਾਡੇ ਸਰੀਰ ਵਿੱਚ ਜਿਹੜਾ ਹੈਗਾ ਜ਼ਹਿਰੀਲੇ ਪਦਾਰਥ ਪਸੀਨਾ, ਮਲ, ਤਿਆਗ ਆਦਿ ਪਿਸ਼ਾਬ ਰਾਹੀਂ ਬਾਹਰ ਨਿਕਲਦੇ ਰਹਿੰਦੇ ਹਨ। ਇਸ ਨਿਕਾਸ ਦੇ ਫਲਸਰੂਪ ਸਰੀਰ ਵਿੱਚ ਜ਼ਹਿਰੀਲੇ ਕੀਟਾਣੂ ਇਕੱਠੇ ਨਹੀਂ ਹੋ ਸਕਦੇ ਅਤੇ ਸਰੀਰ ਰੋਗਾਂ ਤੋਂ ਰਹਿਤ ਰਹਿੰਦਾ ਹੈ। ਕਸਰਤ ਕਰਨ ਨਾਲ ਫੇਫੜਿਆਂ ਵਿੱਚ ਹਵਾ ਭਰਨ ਦੀ ਜਿਹੜੀ ਸ਼ਕਤੀ ਜ਼ਿਆਦਾ ਹੁੰਦੀ ਹੈ, ਜਿਸ ਦੇ ਫਲਸਰੂਪ ਫੇਫੜਿਆਂ ਵਿੱਚ ਜ਼ਿਆਦਾ ਲਚਕੀਲਾਪਨ, ਠੀਕ ਹੈ ਜੀ, ਆਉਂਦਾ ਹੈ, ਜਿਹੜੇ ਫੇਫੜੇ ਸਾਹ ਰੋਗਾਂ ਤੋਂ ਰਹਿਤ ਰਹਿੰਦੇ ਹਨ। ਤਾਂ ਦੇਖੋ ਅਗਲਾ ਪੁਆਇੰਟ ਕੀ ਹੈ ਕਿ ਕਸਰਤ ਕਰਨ ਨਾਲ ਸਰੀਰ ਵਿੱਚ ਜਿਹੜੀ ਲਹੂ ਦੀ ਮਾਤਰਾ ਆਕਸੀਜਨ ਰਾਹੀਂ ਜਲਦੀ ਸਾਫ਼ ਹੁੰਦੀ ਹੈ, ਇਸ ਤਰ੍ਹਾਂ ਸਰੀਰ ਦੇ ਵੱਖ ਵੱਖ ਸੈੱਲਾਂ ਵਿੱਚ ਜਿਹੜਾ ਹੈਗਾ ਸਵਾਸ ਰਾਹੀਂ ਲਹੂ ਦੀ ਮਾਤਰਾ ਜ਼ਿਆਦਾ ਪਹੁੰਚਾਈ ਜਾਂਦੀ ਹੈ। ਅੱਗੇ ਕੀ ਹੈ ਦਿਲ ਦੀ, ਅਗਲਾ ਪ੍ਰਸ਼ਨ ਦੋਸਤੋ ਦਿਲ ਦੀ ਬਣਤਰ ਅਤੇ ਕਿਰਿਆ ਲਿਖੋ। ਤਾਂ ਦੇਖੋ ਆਹ ਦਿਲ ਵੈ, ਠੀਕ ਹੈ ਜੀ, ਅਤੇ ਇਹਦੇ ਵਿੱਚ ਦੋਸਤੋ ਆਹ ਦੇਖ ਲਓ ਜੋ ਜੋ ਡਾਇਗ੍ਰਾਮ ਇਹਨਾਂ ਨੇ ਬਣਾਈ ਹੋਈ ਹੈ। ਤਾਂ ਦੇਖੋ ਦਿਲ ਜਿਹੜਾ ਹੈਗਾ ਇਹ ਲਹੂ ਗੋੜ ਜਿਹੜਾ ਹੈਗਾ ਲਹੂ ਗੋੜ ਦਾ ਮੁੱਖ ਅੰਗ ਹਨ, ਠੀਕ ਹੈ ਜੀ। ਇਹ ਮਨੁੱਖ ਦੀ ਛਾਤੀ ਦੇ ਜਿਹੜੇ ਖੱਬੇ ਪਾਸੇ ਹੁੰਦਾ ਹੈ, ਇਹ ਬੰਦੇ ਦੀ ਮੁੱਠੀ ਦੇ ਆਕਾਰ ਹੁੰਦਾ ਹੁੰਦਾ ਹੈ। ਇਸ ਦੇ ਵਿੱਚ ਕੁੱਲ 4 ਖਾਨੇ ਹੁੰਦੇ ਹਨ, 2 ਖਾਨੇ ਉੱਪਰਲੇ ਪਾਸੇ ਹੁੰਦੇ ਹਨ, 2 ਖਾਨੇ ਹੇਠਲੇ ਪਾਸੇ ਹੁੰਦੇ ਹਨ। ਉੱਪਰਲੇ ਖਾਨਿਆਂ ਨੂੰ, ਠੀਕ ਹੈ ਜੀ, ਆਰਕਿਲਜ਼ ਆਖਦੇ ਹਨ, ਹੇਠਲੇ ਖਾਨਿਆਂ ਨੂੰ ਵੈਂਟੀ ਜਿਹੜਾ ਹੈਗਾ ਵੈਂਟਰੀ ਕਲਜ ਆਖਦੇ ਹਨ। ਅਤੇ ਸਰੀਰ ਵਿੱਚ ਅਸ਼ੁੱਧ ਲਹੂ ਜਿਹੜਾ ਹੈਗਾ ਵੱਖ ਵੱਖ ਅੰਗਾਂ ਅਤੇ ਸਿਰਬਾਂ ਰਾਹੀਂ, ਠੀਕ ਹੈ ਜੀ, ਜਿਹੜਾ ਹੈਗਾ ਦਿਲ ਦੇ ਜਿਹੜੇ ਹੈਗਾ ਸੱਜੇ ਉੱਪਰਲੇ ਖਾਨੇ ਵਿੱਚ ਜਿਹੜਾ ਹੈਗਾ ਅਪੜਦਾ, ਦੋਵੇਂ ਖਾਨਿਆਂ ਵਿੱਚ ਜਿਹੜਾ ਇੱਕ ਬਲਬ ਹੁੰਦਾ ਹੈ, ਇਸ ਨੂੰ, ਠੀਕ ਹੈ ਜੀ, ਬਲਬ ਆਖਦੇ ਹਨ। ਇਹ ਬਲਬ, ਠੀਕ ਹੈ ਜੀ, 3 ਤਖਤਿਆਂ ਵਾਲਾ ਹੁੰਦਾ ਹੈ। ਇਸ ਤੋਂ ਜਿਹੜਾ ਹੈਗਾ ਇਲਾਵਾ, ਹਾਂਜੀ, ਇਸ ਬਲਬ ਰਾਹੀਂ ਖੂਨ ਜਿਹੜਾ ਹੇਠਲੇ ਖਾਨ ਵਿੱਚ ਅਪੜਦਾ ਹੈ, ਇਹ ਵਾਪਸ ਉੱਪਰ ਨਹੀਂ ਜਾ ਸਕਦਾ। ਸੱਜੇ ਹੇਠਲੇ ਖਾਨੇ ਤੋਂ ਲਹੂ ਫੇਫੜਿਆਂ ਵਾਲੀ ਜਿਹੜੀ ਹੈਗੀ ਧਮਣੀ ਰਾਹੀਂ ਫੇਫੜਿਆਂ ਵਿੱਚ ਸ਼ੁੱਧ ਹੋਣ ਲਈ ਜਾਂਦਾ ਹੈ। ਫੇਫੜਿਆਂ ਵਿੱਚੋਂ ਇਹ ਕਾਰਬਨ ਡਾਈਆਕਸਾਈਡ ਗੈਸ ਛੱਡ ਦਿੰਦਾ ਹੈ ਅਤੇ ਆਕਸੀਜਨ ਗੈਸ ਲੈ ਜਾਂਦਾ ਹੈ, ਇਸ ਤਰ੍ਹਾਂ ਲਹੂ ਸ਼ੁੱਧ ਹੋ ਜਾਂਦਾ ਹੈ। ਅੱਗੇ ਕੀ ਹੈ ਨਵੀਨ ਓਲੰਪਿਕ ਖੇਡਾਂ ਦੇ ਨਿਯਮ ਲਿਖੋ। ਤਾਂ ਦੇਖੋ ਇਹਦੇ ਵਿੱਚ ਕੀ ਆ ਜਾਏਗਾ, ਤਾਂ ਦੇਖੋ ਨਵੀਨ ਖੇਡਾਂ ਓਲੰਪਿਕ ਦਾ ਇਹਦਾ ਆਂਸਰ ਹੈ ਕਿ ਇਹ ਜਿਹੜਾ ਨਿਯਮ ਹੈ ਦੋਸਤੋ 1908 ਦੀਆਂ ਓਲੰਪਿਕ ਖੇਡਾਂ ਸਮੇਂ ਲੰਡਨ ਵਿੱਚ ਬਣਾਏ ਗਏ। ਤਾਂ ਹਰ ਉਹ ਦੇਸ਼ ਜੋ ਓਲੰਪਿਕ ਖੇਡਾਂ ਦਾ ਮੈਂਬਰ ਹੈ ਆਪਣੇ ਦੇਸ਼ ਵਾਸੀਆਂ ਨੂੰ ਖੇਡਾਂ ਵਿੱਚ ਭਾਗ ਲੈਣ ਲਈ ਭੇਜ ਸਕਦਾ ਹੈ। ਜੇਕਰ ਕੋਈ ਖਿਡਾਰੀ ਕਿਸੇ ਇੱਕ ਦੇਸ਼ ਵੱਲੋਂ ਹਿੱਸਾ ਲੈਣ ਲਈ ਲੈ ਲਵੇ ਤਦ ਉਹ ਕਿਸੇ ਹੋਰ ਦੇਸ਼ ਵੱਲੋਂ ਹਿੱਸਾ ਨਹੀਂ ਲੈ ਸਕਦਾ, ਪਰ ਜੇ ਨਵਾਂ ਬਣਿਆ ਹੋਵੇ ਤਾਂ ਉਹ ਬੰਗਲਾਦੇਸ਼ ਅਤੇ ਪਾਕਿਸਤਾਨ, ਤਾਂ ਇਹ ਸ਼ਰਤ ਲਾਗੂ ਨਹੀਂ। ਅਤੇ ਅੱਗੇ ਹੈ ਕੋਈ ਖਿਡਾਰੀ ਪੇਸ਼ੇਵਰ ਖਿਡਾਰੀ ਨਹੀਂ ਹੋਣਾ ਚਾਹੀਦਾ ਹੈ, ਇਸ ਦੀ ਪੁਸ਼ਟੀ ਉਸਦੀ ਕੌਮੀ ਖੇਡ ਕਮੇਟੀ ਕਰਦੀ ਹੈ। ਖਿਡਾਰੀ ਲਈ ਉਮਰ, ਜਾਤ ਅਤੇ ਧਰਮ ਕੋਈ ਰੋਕ ਨਹੀਂ ਹੈ। ਖਿਡਾਰੀ ਕਿਸੇ ਨਸ਼ੇ ਦੀ ਹਾਲਤ ਵਿੱਚ ਖੇਡ ਵਿੱਚ ਹਿੱਸਾ ਨਹੀਂ ਲੈ ਸਕਦਾ। ਖਿਡਾਰੀ ਦਾ ਜਿਹੜਾ ਹੈਗਾ ਸੈਕਸ ਟੈਸਟ ਵੀ ਕੀਤਾ ਜਾਂਦਾ ਹੈ। ਇਹਨਾਂ ਖੇਡਾਂ ਦੇ ਅੰਤਰ ਰਾਸ਼ਟਰੀ ਓਲੰਪਿਕ ਕਮੇਟੀ ਚਲਾਉਣੀ ਹੁੰਦੀ ਹੈ, ਠੀਕ ਹੈ ਜੀ। ਅਤੇ ਇਸ ਕਮੇਟੀ ਵਿੱਚ ਹਰ ਦੇਸ਼ ਦਾ ਮੈਂਬਰ, ਹਰ ਜਿਸ ਦੇਸ਼ ਵਿੱਚ ਓਲੰਪਿਕ ਹੋਣੀਆਂ ਜਾਣੀਆਂ ਹਨ, ਜਿੱਥੇ ਖੇਡਾਂ ਬਹੁਤ ਚੰਗੀ ਤਰ੍ਹਾਂ ਹੁੰਦੀਆਂ ਹਨ, ਉੱਥੇ ਦੇ 2 ਮੈਂਬਰ ਵੀ ਹੋ ਸਕਦੇ ਹਨ। ਇਹ ਕਮੇਟੀ ਆਪਣੇ ਮੈਂਬਰਾਂ ਦੀਆਂ ਵੋਟਾਂ ਰਾਹੀਂ 8 ਸਾਲ ਜਿਹੜੀ ਹੈਗੀ ਆ ਪ੍ਰਧਾਨ ਚੁਣਦੀ ਹੈ, 4 ਸਾਲ ਲਈ ਜਿਹੜੇ ਹੈਗੇ 2 ਉਪ ਪ੍ਰਧਾਨ ਚੁਣਦੀ ਹੈ। 5 ਹੋਰ ਮੈਂਬਰ ਇਸ ਬੋਰਡ ਦੇ ਮੈਂਬਰ ਵਜੋਂ ਇਹ ਚੁਣੇ ਜਾਂਦੇ ਹਨ। ਇਸ ਕਮੇਟੀ ਦਾ ਕੰਮ ਓਲੰਪਿਕ ਖੇਡਾਂ ਦੇ ਨਿਯਮਾਂ ਨੂੰ ਅਨੁਸਾਰ, ਠੀਕ ਹੈ ਜੀ, ਖੇਡਾਂ ਕਰਵਾਉਣਾ
है। तो हुण देखो आखिरी प्रश्न की है, पंजवां, खनिज लूण तो की भाव है, खनिज लूणा के लाभ अते हानियां लिखो। खनिज लूण साडे भोजन पदार्थ इन्हां दी मात्रा विच ठीक है बहुत ही घट हुंदी है, पर फिर भी शरीर नूं स्वस्थ रखण लई इन्हां दी भूमिका बहुत वड्डी है। मुख्य खनिज सोडियम पोटाशियम आयोडीन कापर जिंक लोहा ते अपना जिस्त ते मैगनीज आदि हैं। तो लाभ देखो की है, हड्डियां अते दंदां दा वाधा करदे हन, इन्हां नूं मजबूत बनाउंदे हन, ते अपना पठ्ठियां ते जिहड़ा हैगा तंतुआं दा जिहड़ा हैगा वाधा करदे हन, ते पठ्ठियां ते वाली जिहड़ी प्रोटीन विच गंधक हुंदी है, शरीर दा जिहड़ा हैगा सारा काम ठीक ढंग नाल चलाउण लई इह खनिज पदार्थां दी बहुत लोड़ है। जिस तरहां दिल दा काम चलाउण लई खनिज लूण बहुत जरूरी हन, उस तरहां दसो खून दा रंग लाल बनाउंदे हन, अते अगे की है कैल्शियम खून दे जमा विच जिहड़ा हैगा जमा विच हिस्सा पाउंदा है। तो खनिज लूण दियां दोस्तों घाट कारण नुकसान तो देखो कैल्शियम के घाट कारण हड्डियां ते दंद कमजोर हो जाते हैं, बच्चों दियां दोस्तों जिहड़ियां हैगियां ने अपनियां हड्डियां विंगियां हो जाती हैं, वाधा रुक जाता है, शरीर में होर रोग जल्दी लगन लग जाते हैं। लोहे की कमी कारण चमड़ी का रंग पीला हो जाता है, आयोडीन की कमी कारण जिहड़ा हैगा गर्दन का जिहड़ा गिल्लड़ रोग है जिहड़ा दस्त हो जाता है। तो इत्थे दोस्तों ये तुहाडे इंपोर्टेंट क्वेश्चन समाप्त हो गए हैं, बाकी अपना दोस्तों इत्थे तक ही सीगा। तो बाकी कोई जे साडे कोल गेस्ट पेपर वगैरह आता है तो असीं तुहानू अपना जिहड़ा टैलीग्राम चैनल उत्थे प्रोवाइड करा देंगे। तो टैलीग्राम चैनल दोस्तों देख रहे हो उसनू ज्वाइन कर लो, PSB का टैलीग्राम चैनल है साडा अपना, मेमोरियल जनरेशन PSB लिख के सर्च मारे आ जाऊगा, उसनू ज्वाइन कर लो ठीक है जी। तो बस आई सीगा दोस्तों, ओके दोस्तों।